ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਠੀਕ ਠਾਕ ਜੀ? ਤੇ ਕਾਫੀ ਦਿਨ ਹੋ ਗਿਆ ਵਲੌਗ ਨਹੀਂ ਬਣਿਆ, ਕਿਉਂਕਿ ਟਾਈਮ ਥੋੜਾ ਜਿਹਾ ਸ਼ਡਿਊਲ ਇਦਾਂ ਦਾ ਸੀ ਕਿ ਮੰਮੀ ਗਏ ਸੀ ਵਾਂਢੇ ਤੇ ਕੰਮ ਸਾਨੂੰ ਬਹੁਤ ਜ਼ਿਆਦਾ ਕਰਨਾ ਪੈ ਰਿਹਾ ਸੀ। ਹਾਏ ਮੰਮੀ ਵਿਚਾਰੀ ਕੋ ਕਿਹੜਾ ਮੈਂ ਕੰਮ ਕਰਾਉਂਦੀ। ਉਹ ਨਹੀਂ, ਚਲੋ ਅੱਗੇ ਮਾੜਾ ਮੋਟਾ ਮੰਮੀ ਜਿੱਦਾਂ ਬਿਸਤਰੇ ਜੋੜ ਦਿੰਦੇ ਸੀ, ਮੰਮੀ ਵਿਚਾਰੀ ਬਿਸਤਰੇ ਬਿਸਤਰੇ ਜੋੜ ਦਿੰਦੇ, ਕੱਪੜੇ ਧੋਤੇ ਜਿਹੜੇ ਉਹ ਜੋੜ ਦਿੰਦੇ ਸੀ, ਇੰਨੇ ਨਾਲ ਬੜਾ ਅਰਮਾਨ ਮਿਲ ਜਾਂਦਾ ਸੀ। ਹੁਣ ਸਾਰਾ ਕੁਝ ਹੀ ਅੱਧਿਓਂ ਅੱਧ ਬਿਸਤਰੇ ਮੇਰੇ ਕੋਲ ਜੋੜਨੇ ਪੈਂਦੇ ਮੈਨੂੰ ਆਪ ਨੂੰ। ਤੇ ਮੰਮੀ ਦੀ ਡਿਊਟੀ ਤਾਂ ਸਾਹਮਣੀ ਪੈਣੀ ਹੈ। ਹੁਣ ਵੱਜ ਗਏ ਨੇ ਇਸ ਵੇਲੇ ਪੂਰੇ 8 ਸਵੇਰ ਦੇ, ਤੇ ਵੀਡੀਓ ਟਾਈਮਿੰਗ ਵੀ ਸਾਡੀ ਕੋਈ 8:15 ਵਜੇ ਦੀ ਹੈਗੀ ਅੱਜ, ਤੇ ਖਲਾਰਾ ਬਹੁਤ ਆ। ਤੇ ਅੰਮ੍ਰਿਤ ਹਜੇ 15 ਕੁ ਮਿੰਟ ਹੋਏ ਆ ਸਕੂਲ ਗਏ ਨੂੰ, ਤੇ ਹੁਣ ਅਸੀਂ ਪ੍ਰਸ਼ਾਦੇ ਨੂੰ ਮੈਂ ਕਹੇ ਲਾ ਲਓ, ਤੇ ਸਬਜ਼ੀ ਇੱਕ ਬਣ ਗਈ, ਦੂਜੀ ਦੀ ਤਿਆਰੀ ਹੋ ਗਈ ਆ, ਕੁੱਕਰ ਰੱਖਤਾ ਵਾ ਜੀ, ਇਹ ਦੋ ਕਿਉਂਕਿ ਕਈ ਹੁਣ ਆਪਣੇ ਭੈਣ ਭਰਾ ਕਮੈਂਟ ਕਰਦੇ ਕਿ ਤੁਸੀਂ ਕੰਮ ਦੇ ਨਾਲ ਘਰ ਦੇ ਕੰਮ ਬੱਚੇ ਦੇ ਨਾਲ ਤੇ ਵੀਡੀਓ ਨੂੰ ਕਿੱਦਾਂ ਹੈਂਡਲ ਕਰਦੇ ਜੀ, ਤੇ ਵੇਖ ਲਓ ਜੀ ਇੱਦਾਂ ਹੀ ਤੜਕੇ ਉੱਠਣਾ ਪੈਂਦਾ ਥੋੜ੍ਹਾ ਜਲਦੀ, ਅਤੇ ਸਾਰੇ ਕੰਮ ਨਾਲ ਨਾਲ ਹੀ, ਕਿਉਂਕਿ ਹੁਣ ਵੀਡੀਓ ਵਾਲਿਆਂ ਨੇ ਆਉਣਾ ਵਾ, ਅਤੇ ਜਿੰਨਾ ਚਿਰ ਉਹਨਾਂ ਦੀ ਵੇਟ ਕਰਨੀ ਹੈ ਉਨੇ ਚਿਰ ਅਸੀਂ ਆਪਣਾ ਨਾਲ ਨਾਲ ਕੰਮ ਨਿਬੇੜੀ ਜਾਣਾ ਵਾ। ਅਤੇ ਜਿਹੜਾ ਜਿਹੜਾ ਵੀ ਆ ਗਿਆ ਉਹਨਾਂ ਦੀ ਇੰਟਰੀ ਪਵਾਵਾਂਗੇ, ਜਿਹੜਾ ਜਿਹੜਾ ਵੀ ਆਇਆ ਉਹਦੀ ਨਾਲ ਨਾਲ ਇੰਟਰੀ ਪਵਾਈ ਜਾਵਾਂਗੇ, ਕਿਹੜਾ ਕਿੰਨੇ ਵਜੇ ਆ ਰਿਹਾ ਵਾ, ਅਤੇ ਨਾਲੇ ਕੁਝ ਗੱਲਾਂ ਬਾਤਾਂ ਕਰਾਂਗੇ। ਤਾਂ ਹੁਣ ਰਸੋਈ ਸਾਡੀ ਪੂਰਾ ਖਲਾਰਾ ਪਿਆ ਵਾ, ਇਹ ਹਲੇ ਉਹ ਪਿੱਛੇ ਸਿੰਕ 'ਚ ਵੀ ਕਾਫੀ ਭਾਂਡੇ ਪਏ ਆ ਜਿਹੜੇ ਧੋਣ ਵਾਲੇ ਆ, ਕੋਈ ਚਾਹ ਵਾਲੇ ਆ, ਕੋਈ ਸਵੇਰ ਦੀ ਸਬਜ਼ੀ ਸੁਬਜ਼ੀ ਵਾਲੇ, ਜੋੜਨ ਵਾਲੇ ਹਜੇ ਫੁਲਕੇ ਮੈਂ ਲਾ ਲਏ, ਉਦਾਂ ਇੱਕ ਸਬਜ਼ੀ ਮੈਂ ਬਣਾ ਲਈ ਆ, ਦੂਜੀ ਸਬਜ਼ੀ ਬਣਾਉਣ ਲੱਗੀ ਆ, ਦੋ ਸਬਜ਼ੀਆਂ ਬਣਾ ਲਈ ਦੀਆਂ ਕੇਵਲ ਕੇ ਹੋਲੇ ਚੋਲੇ ਇੱਕ ਵੀ ਬਣਦੀ ਆ ਨਾ, ਕਿਉਂਕਿ ਕੱਲ ਨੂੰ ਵੀ ਇੱਕ ਫੰਕਸ਼ਨ ਕਿਤੇ ਜਾਣਾ ਹੈ ਭੋਗ ਤੇ, ਸ਼ਾਇਦ ਹੋ ਸਕਦਾ ਬਲਜੀਤ ਨੂੰ ਜਾਣਾ ਪਵੇ, ਤੇ ਮੰਮੀ ਸਾਡੇ ਗਏ ਆ ਵੱਡੇ ਭਾਜੀ ਹੁਣਾਂ ਕੋਲ, ਤੇ ਉਹਨਾਂ ਨੇ ਵੀ ਕੱਲ ਨੂੰ ਸ਼ਾਇਦ ਆਉਣਾ ਹੈ, ਤੇ ਉਹਦੇ ਕਰਕੇ ਅਸੀਂ ਤਾਂ ਥੋੜਾ ਜਿਹਾ ਐਡਵਾਂਸ ਹੀ ਕੰਮ ਕਰ ਲਈ, ਕੱਲ ਸੁੱਕੇ ਜਾਣਾ ਤੜਕੇ ਹੀ, ਭੋਗ ਤੇ ਵੀ ਦੂਰ ਆ, ਤੇ ਬੇਟੇ ਨੂੰ ਵੀ ਭੇਜਣਾ ਸਕੂਲ। ਤੇ ਚਲੋ ਕੋਈ ਨੀ ਜੀ, ਹੁਣ ਆਉਂਦੇ ਆ ਸਾਰੇ ਜਾਣੇ ਤੇ ਤੁਹਾਨੂੰ ਮਿਲਾਉਂਦੇ ਆ ਜੀ। ਲਓ ਜੀ ਹੁਣ ਬਲਜੀਤ ਘੋੜੇ ਪੀ ਆ ਆਲੂ ਵਾਲੀ ਸਬਜ਼ੀ ਨੂੰ ਤੜਕਾ ਲਾਉਣ, ਕਿਉਂਕਿ ਪਹਿਲਾਂ ਇਹਨੇ ਅੱਜ ਪਨੀਰ ਦੀ ਭੁਰਜੀ ਬਣਾ ਲਈ ਸੁੱਕੇ ਹੀ, ਉਹ ਸਾਡੇ ਅੰਮ੍ਰਿਤ ਦੀ ਫਰਮਾਇਸ਼ ਸੀ। ਅੰਮ੍ਰਿਤ ਨੇ ਡਿਮਾਂਡ ਕੀਤੀ ਹੈ ਕਿ ਅੱਜ ਪਨੀਰ ਕਰ ਦਿਓ ਘਰ ਦੇ ਵਿੱਚ, ਮੈਂ ਚਲੋ ਠੀਕ ਆ, ਆਲੂ ਪਨੀਰ, ਆਲੂ ਪਨੀਰ ਲੱਗਾ ਜੀ ਬਣਨ, ਹੁਣ ਪਨੀਰ ਦੀ ਭੁਰਜੀ ਬਣਾ ਕੇ ਥੋੜ੍ਹੀ ਜਿਹੀ ਇਹਨੂੰ ਦੇ ਦਿੱਤੀ, ਥੋੜ੍ਹੀ ਉਹਦੇ ਵਾਸਤੇ ਰੱਖ ਲਈ ਆ, ਅਤੇ ਆਹ ਹੁਣ ਇਹ ਵੀ ਉੱਦਾਂ ਖਾ ਲਏ ਨਾ ਸਬਜ਼ੀ, ਪਰ ਪਨੀਰ ਦੀ ਭੁਰਜੀ ਜ਼ਿਆਦਾ ਪਸੰਦ ਆ ਉਹਨੂੰ। ਫਟਾਫਟ ਕੰਮ ਕਰ ਲਈਏ ਫਿਰ ਵੀਡੀਓ ਬਣਾਉਣੀ ਆ, ਮੇਰਾ ਨਿਬੜ ਗਿਆ ਬਸ, ਭਾਂਡੇ ਰਹਿ ਗਏ ਮਾਂਜਣ ਵਾਲੇ, ਸਵਾ 8 ਹੋ ਗਿਆ ਤੇ ਆਪਣਾ ਤਕਰੀਬਨ ਤਕਰੀਬਨ ਸਾਰਾ ਕੰਮ, ਜਿੱਦਾਂ ਵੀ ਵੀਡੀਓ ਦਾ ਟਾਈਮ ਦਿੱਤਾ ਨਾ ਭੂਆ, ਪੌਦਾ ਢਿੱਲੇ ਢਿੱਲੇ ਵਗ ਜਾਂਦੇ ਹਨਾ, ਜੇ ਤੇ ਬਾਈ ਚਾਂਸ 10 ਵਜੇ ਦਾ ਟਾਈਮ ਦਿੱਤਾ ਹੋਵੇ ਤੇ ਫਿਰ ਆਪਾਂ ਉਸੇ ਹਿਸਾਬ ਨਾਲ ਕੰਮ ਕਰਨ ਲੱਗ ਪਏ। ਹਾਂ ਵਪਾ ਕਿੱਦਾਂ ਦੀ ਸਬਜ਼ੀ ਬਣਾਉਣ ਡਏ ਆ, ਕੀ ਕਰ ਸਕਦੇ, ਸਬਜ਼ੀ ਤੇ ਤੜਕਾ ਲੱਗਣ ਦਿਆ, ਕੀ ਕਰ ਸਕਦੇ। ਅੱਛਾ ਆਲੂ ਪਨੀਰ, ਪਨੀਰ ਕਿੰਨੀ ਖਤਰਨਾਕ ਹੁੰਦੀ ਸੱਸ, ਕਪੂਰ ਮਾਰ ਲਾ ਪਕੌੜਿਆਂ ਦਾ, ਪਕੌੜੇ ਤੇ ਪੂੜੀਆਂ ਵੀ ਕੱਢ ਲਾ, ਫਿਰ ਪੂੜੀਆਂ ਖਾ ਲਿਆ ਤੇ ਕੜੀ ਸਾਡੀ ਉੱਥੇ ਦੀ ਉੱਥੇ ਰਹਿ ਗਈ, ਹਜੇ ਵੀ ਪਈ ਹੋਣੀ, ਲੋਕ ਇੰਨੇ ਮੂੰਹ ਨੀ ਲਾਤੇ, ਰਾਤੀ ਲੰਗਰ ਖਾਏ ਆ ਗੁਰਦੁਆਰੇ, ਕੜੀ ਦਾ ਸਵਾਦ ਵੀ ਨਹੀਂ, ਨਹੀਂ ਮੈਂ ਖਾਧੀ ਕੜੀ ਰਾਤੀ ਬਸ, ਬਹੁਤ ਟੇਸਟੀ, ਬਹੁਤ ਵਧੀਆ, ਬਹੁਤ ਸਵਾਦ। ਮੇਰਾ ਕੰਮ ਹੋ ਗਿਆ ਨਾ ਵੀ ਮੈਨੂੰ ਰਾਤੀ ਸਬਜ਼ੀ ਨਹੀਂ ਬਣਾਉਣੀ ਪਈ, ਚੌਲ ਬਣਾਵਾਂਗੇ ਨਾਲ, ਚਲੋ ਜੀ ਹੁਣ ਕਰ ਲਈਏ ਕੰਮ ਫਟਾਫਟ, ਤੇ ਤੂੰ ਚਾੜ ਦੇ ਸਬਜ਼ੀ, ਮੇਥੀ ਪਾ ਲਾ ਮਾਸਾ ਵਿੱਚ, ਸਮੈਲ ਆਊਗੀ ਚੰਗੀ, ਪਕੌੜੇ ਨਿਕਲਦੇ, ਉਹ ਮੇਥੀ ਦੀ ਸਮੈਲ ਜਾਣ ਡੀ ਸੀ, ਇੱਥੇ ਅੰਦਰ ਬੜੀ ਆਉਣ ਡੀ ਸੀ,
नागियां साहब तां फिर लेट हो गया कम्म। चलो कर दो फटाफट काम। गला मेरा बैठा वा ते अंकल आंटी होनी ते अमर तले नहीं आई उना दी लेट होन दई आ जदों आ गए फिर वीडियो बनाण लग पैना आ इना अपना काम कर सारा कर लिया होए वी डीकण दे हनू टाइम हो गई 8:25 ते कदों काम शुरू करिए अज अही बड़ी फुर्ती मारी है जिनू आंदे काम दी रोटियां भी पका लियां दो सब्जियां हटियां बन गईं अज अही वीडियो बनाउण तों बाद इक हफ्ते वेले आ ओदा मेरा जलंधर जांदा विचार ही फिर पर हुण शायद ना ही जावां चलो अज नहीं अज उन्होंने जाना कि दवाई दुई लैन।